ਤੇ ਵੀ ਅੱਜ ਤਾਂ ਬਲਾਈ ਹੋ ਰਹੀ ਆ ਬੇਬੇ ਕੀ ਕਰੀ ਜਾਨੀ ਆ ਕੁਛ ਨਹੀਂ ਭਾਈ ਕੰਮ ਕਰੀ ਜਾਨੀ ਆ ਤੂੰ ਕਿੱਧਰੋਂ ਆਇਆ ਹੁਣ ਖੇਤਾਂ ਲ ਗਿਆ ਸੀ ਅੱਛਾ ਬੇਬੇ ਅੱਜ ਭੁੱਖ ਬਾਲੀ ਲੱਗੀ ਪਈ ਆ ਰੋਟੀ ਬਣਾ ਦੇ ਬਣਵਾ ਦਿੰਨੀ ਆ ਕੋਈ ਨਾ ਪਾਲੀ ਤਨ ਕਿੱਧਰ ਭੱਜ ਗਈ ਪਾਲੀ ਉਹ ਬੇਬੇ ਨੂੰ ਬੁਲਾ ਜਲਦੀ ਮੈਨੂੰ ਭੁੱਖ ਬਾਲੀ ਲੱਗੀ ਪਈ ਆ ਆ ਜਾ ਪਾਲੀ ਕਈ ਨਹੀਂ ਆ ਭਾਈ ਉਹਨੂੰ ਮੈਨੂੰ ਪਤਾ ਭੁੱਖ ਲੱਗ ਰਹੀ ਆ ਰੋਟੀ ਨਹੀਂ ਖਾਧੀ ਹੋ ਬੇਬੇ ਭਾਈ ਵਿੱਕੀ ਨੂੰ ਲੱਗ ਰਹੀ ਆ ਭੁੱਖ ਕੋਈ ਸਬਜ਼ੀ ਪਾਣੀ ਦਾ ਹੀਲਾ ਕਰ ਦੇ ਕੋਈ ਸਬਜ਼ੀ ਪਾਣੀ ਬਣਾ ਲਾ ਲਿਆਉਣੀ ਹੋ ਬੇਬੇ ਹੋਰ ਗਾਜਰਾਂ ਭਈਆਂ ਨੇ ਰਸੋਈ ਚਾਲੂ ਗਾਜਰਾਂ ਬਣਾ ਲਓ ਚੱਕ ਲਿਆ ਠੀਕ ਆ ਬੇਬੇ ਉਰੇ ਫੜਾ ਦੇ ਮੈਂ ਚੀਰ ਦਿੰਨੀ ਆ ਓਏ ਹੋਏ ਭਾਵੀ ਬਾਲਾ ਟਾਈਮ ਲਾਉ ਤੂੰ ਹੀ ਲਿਆ ਕੇ ਦੇ ਦਿੰਦੀ ਨਹੀਂ ਟਾਈਮ ਲਾਉਂਦੀ ਹੁਣ ਬਣਾ ਲੈਂਦੀ ਆ ਉਹ ਆਹੋ ਗਿਆ ਵਿੱਕੀ ਸਿਮਰਨ ਬੇਬੇ ਬਾਪੂ ਮੈਂ ਟੱਬਰ ਦੇਖ ਕੇ ਲੈ ਆਈ ਇਹਨੇ ਨਾਲ ਤਾਂ ਕਿਤੇ ਹੋਰ ਹੀ ਨਾ ਹੋ ਜੇ ਬੇਬੇ ਬਾਲੀ ਪਤੀਲੇ ਚ ਪਈ ਰਹਿੰਦੀ ਆ ਫਿਰ ਪਤੀਲੇ ਚ ਪਈ ਰਹਿੰਦੀ ਆ ਸਬਜ਼ੀ ਹੋਰ ਲਿਆ ਇਹਨੇ ਨਾਲ ਤਾਂ ਕਿਤੇ ਹੋਰ ਨਾ ਸਰਜੇ ਕਿੱਥੇ ਕਾਮਲੀ ਸਿਦਰੀ ਮੇਰੇ ਪੱਲੇ ਪਾਈ ਆ ਭਾਬੀ ਇਹ ਤਾਂ ਲੈ ਜਾ ਬੇਬੇ ਕਿੰਨੀ ਕੁ ਲਿਆਵਾ ਹੋਰ ਮੇਰੀ ਗੱਲ ਸੁਣ ਲੈ ਪੁੱਤ ਧਿਆਨ ਨਾਲ ਹੈ ਐ ਘੱਟ ਜੇ ਚੀਜ਼ ਕੋਈ ਗੱਲ ਨਹੀਂ ਵੱਧ ਚੀਜ਼ ਲਿਆਉਣੀ ਪੈਂਦੀ ਆ ਇੱਥੇ ਇੰਨੀਆਂ ਤਾਂ ਗਾਜਰ ਆਲੂ ਪਏ ਤੂੰ ਚੱਕ ਲਿਆ ਲਿਆਉਣੀ ਕੋਈ ਟੱਬਰ ਸਰੇ ਤਾਂ ਸਹੀ ਰੱਜੇ ਤਾਂ ਸਹੀ ਉਹੀ ਕਾਮਲੀ ਕਿੱਥੇ ਪੱਲੇ ਪਈ ਆ ਭਾਬੀ ਪੰਜ ਗਾਜਰਾਂ ਚੱਕ ਲਈ ਖਾਣ ਨੂੰ ਹੈ ਇਹ ਜੁਗੀ ਆ ਇਹ ਵਿਆਹ ਤੋਂ ਪਹਿਲਾਂ ਤਾਂ ਪੁੱਤੇ ਦੇ ਪੇਕੇ ਕਹਿੰਦੇ ਸੀ ਇਹ ਭੋਲੀ ਆ ਐਂ ਨਹੀਂ ਪਤਾ ਸੀ ਤਾਂ ਇੰਨੀ ਸਿਦਰੀ ਵੀ ਆ ਕਿੱਥੇ ਪੱਲੇ ਪਈ ਆ ਮੇਰੇ ਤਾਂ ਬਾਲਾ ਦਿਮਾਗ ਖਾਂਦੀ ਆ ਇਹਦੇ ਨਾਲ ਦਿਮਾਗ ਮਾਰਨਾ ਪੈਂਦਾ ਰੋਟੀ ਬਣਾਉਂਦੇ ਤਾਂ ਬਹੁਤ ਟਾਈਮ ਲਾਉਂਗੇ ਤੁਸੀਂ ਤਾਂ ਹੁਣ ਟਾਈਮ ਨਹੀਂ ਲੱਗਦਾ ਬਸ ਬਣਾ ਲੈਂਦੀ ਆ ਉਹ ਪਤਾ ਨਹੀਂ ਕਦੋਂ ਬਣੂਗੀ ਰੋਟੀ ਵੀ ਸਵੇਰੇ ਖਾ ਲਿਆ ਕਰ ਕਹਿੰਨੀ ਤਾਂ ਉਨੀ ਖਾਂਦਾ ਤਾਂ ਹੈ ਨਹੀਂ ਲੈ ਬੱਬੇ ਹੁਣ ਬਹੁਤ ਆਹੋ ਬਥੇਰੇ ਆ ਠੀਕ ਆ ਹੁਣ ਤਾਂ ਨਹੀਂ ਘੱਟ ਨਹੀਂ ਘੱਟ ਵੱਧ ਚੀਜ਼ ਲਿਆਉਣੀ ਚਾਹੀਦੀ ਆ ਹੋਰ ਲਿਆਵਾਂ ਬੇਬੇ ਨਾ ਬਸ ਰਹਿਣ ਦੇ ਭਾਬੀ ਪਾਣੀ ਦਾ ਗਲਾਸ ਲਿਆ ਦੇ ਤਾਂ ਪੀਣ ਨੂੰ ਠੰਡਾ ਲੈ ਕੇ ਦੇ ਮੈਂ ਕਿ ਤੱਤਾ ਹੁਣ ਇਹਨੂੰ ਐ ਦੱਸੇ ਜਿਹੜਾ ਵੀ ਹੈਗਾ ਲੈ ਆ ਨਹੀਂ ਨਹੀਂ ਪਤਾ ਅੱਗ ਵਰਗਾ ਲਿਆ ਕੇ ਫੜਾ ਦੇ ਇਹ ਜੁਗੀ ਆ ਇਹ ਚਲ ਕੋਈ ਨਾ ਇਹ ਤੂੰ ਕੱਟ ਲਾ ਹੁਣ ਲੈ ਮੈਂ ਚੀਰਦੀ ਆ ਕਮਲ ਬਾਹਰ ਵੀ ਆ ਜਾ ਕਰ ਪੁੱਤ ਅੰਦਰ ਹੀ ਵੜੀ ਰਹਿੰਦੀ ਆ ਹਾਂਜੀ ਆ ਲੈ ਸਬਜ਼ੀ ਮੈਂ ਕੁਛ ਕੁ ਤਾਂ ਚੀਰਤੀ ਚੀਰਦੇ ਕਦਾ ਕਦੇ ਇਹਨੂੰ ਵਿੱਕੀ ਨੂੰ ਭੁੱਖ ਲੱਗਦੀ ਆ ਰੋਟੀ ਦੀ ਕਰਕੇ ਦੀ ਮੁੰਡਿਆਂ ਨੇ ਰੋਟੀ ਨਹੀਂ ਖਾਧੀ ਤੁਸੀਂ ਤਾਂ ਨਹੀਂ ਗੌਰ ਰੱਖਦੀਆਂ ਕੋਈ ਨਾ ਬਣਾ ਦਿੰਦੀ ਸਬਜ਼ੀ ਨੂੰ ਤਾਂ ਹਾਲੇ ਟਾਈਮ ਲੱਗੂ ਉਨੇ ਦੇਰ ਤੱਕ ਮੈਂ ਮੱਝਾਂ ਦਾ ਦੇਖ ਆਵਾਂ ਆਹੋ ਮੱਝਾਂ ਕਨੀ ਹੋ ਜਾ ਭਾਈ ਤੂੰ ਉੱਧਰ ਦੇਖ ਲੈ ਠੀਕ ਆ ਬੇਬੇ ਹੋਰ ਪਤਾ ਨਹੀਂ ਕਈ ਕੰਮ ਨਹੀਂ ਕਰਦੇ ਰਹਿੰਦੇ ਇੰਜ ਬਾਕ ਭੁੱਖੇ ਰਹਿੰਦੇ ਨੇ ਆਪ ਖਾ ਲੈਂਦੀਆਂ ਨੇਗੀਆਂ ਕੀ ਆ ਮੇਰੇ ਵੀ ਕੰਮ ਬੇਬੇ ਵੀ ਮੈਨੂੰ ਸਾਰਾ ਦਿਨ ਸਿੱਧਰੀ ਸਿੱਧਰੀ ਕਹੀ ਜਾਂਦੀ ਮੈਂ ਵੀ ਨਾ ਅੱਗੇ ਤੋਂ ਚੀਜ਼ ਵੱਧ ਹੀ ਲੈ ਕੇ ਜਾਇਆ ਕਰੂੰ ਬੇਬੇ ਕਹਿੰਦੀ ਆ ਨਾ ਵੱਧ ਘੱਟ ਹੀ ਨਹੀਂ ਚਾਹੀਦੀ ਚੀਜ਼ ਵੱਧ ਤਾਂ ਤੁਹਾਨੂੰ ਜਾਣੀ ਮੈਂ ਵੀ ਖਾਸੀ ਸਾਰੀ ਚੀਜ਼ ਲੈ ਕੇ ਜਾਇਆ ਕਰੂੰ ਨਾਲੇ ਮੈਨੂੰ ਬੇਬੇ 'ਚ ਝਿੜਕਾਂ ਨਹੀਂ ਖਾਣੀਆਂ ਪੈਣੀਆਂ ਜਮਾਂ ਵੀ ਹੁਣ ਮੈਂ ਹੀ ਕਰਿਆ ਕਰੂੰ ਵੱਧ ਚੀਜ਼ ਲੈ ਕੇ ਜਾਇਆ ਕਰੂੰ ਫਿਰ ਬੇਬੇ ਮੈਨੂੰ ਕੁਛ ਨਹੀਂ ਕਹਿੰਦੀ ਮੈਂ ਵੀ ਖਾਣੀ ਉਹ ਬਣ ਜੂੰਗੀ ਬੇਬੇ हां भाई मैं सारे काम करते काम करते किथे भाई कपड़े धोमी पए ने कपड़े कौन धोऊगा बेबे केड़े कपड़े धोण वाला फिर तू कहेंगी धोते वे धोते फिर मेनू दे दे हुण मैं ओनू कमल नु बोल मार दिया कमल ओ दे दूगी तन्नू कपड़े काढ के धोण वाले हां हां कमल पुत्त हां बेबे उरे आ भाई आनी आ जेड़े कपड़े कपड़े ने धोण वाले इनू फड़ा दे धो दूगी ਚਲ ਮੈਂ ਲੈ ਕੇ ਆਉਣੀ ਆ ਹੋਰ ਕੱਪੜੇ ਧੋ ਦੂਗੀ ਸਾਰੇ ਕੱਢ ਲਿਆ ਜਿਹੜੇ ਧੋਣ ਵਾਲੇ ਹੋਏ ਬੇਬੇ ਨੀ ਹਾਂ ਬੇਬੇ ਮੇਰੇ ਵੀ ਗੂਟ ਬੁੰਦੇ ਕੋਈ ਨਾ ਬੁਣ ਕੇ ਦੇ ਦੂੰਗੀ ਤੈਨੂੰ ਤੂੰ ਮੇਰੇ ਜਮਾ ਨਹੀਂ ਬੁੰਦੀ ਬੁਣ ਕੇ ਦੇ ਦੂੰਗੀ ਚਲ ਦੀਦੀ ਕੱਪੜੇ ਧੋ ਦੋ ਪੁੱਤ ਮੇਰੇ ਵੀ ਦੋ ਸੂਟ ਪਏ ਸੀ ਧੋਣ ਵਾਲੇ ਉਹ ਫੜਾ ਦਿੰਦੀ ਇਹਨੂੰ ਚਲ ਮੈਂ ਲੈ ਕੇ ਆਉਣੀ ਆ ਦੀਦੀ ਤੁਸੀਂ ਮਾੜਾ ਸਬਜ਼ੀ ਦੇਖੋ ਮੈਂ ਕੱਪੜੇ ਲਿਆ ਮੈਂ ਬੇਬੇ ਦੇਖ ਕੇ ਆਉਣੀ ਆ ਹਾਂ ਮੈਂ ਦੇਖ ਆਵਾਂ ਆਪੇ
ਇੰਨੇ ਕੱਪੜੇ ਭਈ ਉਹ ਕੱਪੜੇ ਲੈ ਕੇ ਆਉਂਦੇ ਧੋ ਦੇ ਲੋ ਦੀਦੀ ਆ ਕੱਪੜੇ ਆ ਵੀ ਧੋ ਦੋ ਬੇਬੇ ਸਾਬਣ ਲਾ ਕੇ ਤੂੰ ਮਾਂ ਕਾ ਸਰਫ ਚ ਮੇਰੀ ਜਲਨ ਦੀ ਸਮੈਲ ਕਿੱਥੋਂ ਆਈ ਜਾਂਦੀ ਆ ਸਬਜ਼ੀ ਸੁਬਜ਼ੀ ਦੇਖ ਲੈ ਕਿਤੇ ਹੋਰ ਦੇਖਣ ਨੂੰ ਕਿਹਾ ਸੀ ਦੇਖਈ ਮੈਂ ਬੇਬੇ ਕੱਪੜੇ ਰਾਗੜ ਰਾਗੜ ਕੇ ਧੋ ਦੀ ਸਮਾਰ ਕੇ ਸੋਨੇ ਸੋਨੇ ਕੱਪੜੇ ਧੋਈ ਹੋਰ ਵਧੀਆ ਕਰਦੀ ਸਾਰੀ ਜਲ ਗਈ ਹਾਂ ਸਾਰੀ ਜਲਾ ਦੀ ਸਬਜ਼ੀ ਤਾਂ दुबारे चीर ला उधरी पले पै रही अपने दिमाग खान नू मैं इना करती होंगी हूं दस दुबारे सारा कुछ कर दे फिर सब्जी भाई तू भी मेरे को कर दी हूं मुंडे लग रही है भुख तू मेरे को बह जा के बिगाड़ी होगी ओनू कड़ा पता वे बीबी ने कहा सारे कपड़े ना चंगी तरह साफ होने चाहिए अज तो मैं जमी कोई दाग नहीं रहन दिंदी कोई कसर नहीं छड़दी मैं कपड़े धोने सोने सोने धोऊंगी फिर बेबी मैं कुछ नहीं कहती सारी मैल कट दू अज मारी जाती है पुरुष पाड़ने तो नहीं है के कमरे में गु लग रही है धोन मड़े ध्यान कोई मासल के धो ला कि मैं कामलिया मुगू मंडी पई आ मैल निकल लग गई गल्ला कर दी रोज ही नवे लिया पा कर फिर तो एवं तो सारे फट जाने कपड़े जेडे हिसाब से बुरश मार रहे हो इथे कामलिया मंगू ना कुटे इन्हना मैल छी कपड़े हूं जो मैं धोन लग गई हूं कहती कपड़े पाड़ दे बेबे भी बस ना किसी रोक नहीं ठंड भी बाली हुई पई है बेबे बड़े पेके जाया हूं मैं पेके हुण तां जाके आईआं भाई की करेंगी तू रुक जा हजे चलांगे मैनूं काम वाले ने काम खत्म हो लैण दे फिर असीं चल पावांगे जदे काम निबड़ गया ते बाग जाण वाले दिन जे खुल जाणगे भाई चल आ गई पाली चाह पी ला ना बेबे मैं दुध पी आई ओहो दुध तो याद आया मैं तां गैस ते दुध धरे जा पाली देख के अगर अगर होर मैं तां गैस ते दुध धरे भुल गई मैं जी वाला काम ना करी सिदरी पले पई है साडे सब्जी च कड़छी मार दे हुंदे ने बेबे फिर दुध मच जांदा फिर दुध मच जाता तू बंद कर दिंदी दुध जाके कड़छी मारे तू भी की लाज बनाइए लाने दुध पा रखे है जे नहीं होंगे ना कम बह जा कर बगैड़ा ना कर कम सारा कट दुध कुछ नहीं बचा हूं कितो लेके आवागे ओहो सब्जी सी ये दुध है भाई बेबे तू आप ही तो कहती पहले तो मैं उंगल नाली हिला दसिया ते मेरी तो उंगल भी मच गई चल कोई ना बेबे हौली हौली सिख जूगी
ਕੀ ਕਰੀਏ ਸਿਧਰੀ ਪੱਲੇ ਪੈ ਰਹੀ ਆਪਣੇ ਤਾਂ ਕੋਈ ਨਾ ਬੇਬੇ ਹੌਲੀ ਹੌਲੀ ਸਿੱਖ ਜੂਗੀ ਜੇ ਸਿਧਰੀ ਹੈ ਤਾਂ ਕੀ ਕਸੂਰ ਹੈ ਕਸੂਰ ਤਾਂ ਨਹੀਂ ਭਾਈ ਮਾੜਾ ਮੋਟਾ ਤਾਂ ਦਿਮਾਗ ਲਾ ਸਕਦੀ ਆ ਨਾ ਗੱਲ ਦਾ ਕਿ ਤਾਂ ਕੰਮ ਆਉਣਾ ਚਾਹੀਦਾ ਹੋਰ ਚੱਲ ਹੋਰ ਕੋਈ ਕੰਮ ਕਰ ਲਓ ਭਾਂਡੇ ਪੈਣੇ ਉਹ ਧੋ ਲਾ ਚੱਲ ਠੀਕ ਹੈ ਬੇਬੇ ਮੈਂ ਵੀ ਖੇਤਾਂ ਲਹਵਾਉਣ ਮੈਂ ਵੀ ਕਰਦੀ ਹਾਂ ਬੇਬੇ ਕੰਮ ਕਰੀ ਹੋਰ ਕੰਮ ਕਰੀ ਕਿੱਥੇ ਸਿਧਰੀ ਜੀ ਪੱਲੇ ਪਈ ਆ ਦੇਖ ਲੈ ਸਬਜ਼ੀ ਚ ਕੜਛੀ ਮਾਰਨ ਨੂੰ ਕਿਹਾ ਮਾਰ ਕੇ ਨੀ ਆਈ ਦੁੱਧ ਚ ਕੜਛੀ ਮਾਰ ਕੇ ਧਰਤੀ ਚੱਲ ਕੋਈ ਨਾ ਬੇਬੇ ਕਿਉਂ ਤੂੰ ਫਿਕਰ ਕਰਦੀ ਆ ਹੌਲੀ ਹੌਲੀ ਆਪੇ ਸਮਝ ਜੂਗੀ ਕੀ ਸਮਝ ਜੂਗੀ ਦਿਮਾਗ ਹਲਿਆ ਰੱਖਿਆ ਦੇਖ ਲੈ ਕੱਪੜੇ ਵੀ ਤਾਂ ਪਾਈ ਜਾਂਦੀ ਆ ਹੌਲੀ ਹੌਲੀ ਆਪੇ ਸਿੱਖ ਜੂਗੀ ਤੂੰ ਬਾਹਲਾ ਨਾ ਹੋ ਕਰਿਆ ਕਰ ਪਾਈ ਜਾਂਦੇ ਇੱਥੇ ਤਾਰ ਚ ਹੋਰ ਨਾ ਪਾੜ ਕੇ ਰੱਖ ਦੇ ਕੱਪੜੇ ਨਹੀਂ ਕੁਛ ਨਹੀਂ ਹੁੰਦਾ ਹੈਗਾ ਹੁਣ ਇੰਨਾ ਕੁ ਤਾਂ ਚਲੋ ਦੇਖਦੀ ਆ ਹੁਣ ਆਪਾਂ ਸਾਰਾ ਦਿਨ ਉਹਨੂੰ ਸਿਧਰੀ ਸਿਧਰੀ ਕਹੀ ਜਾਂਦੇ ਆ ਵਿਚਾਰੀ ਹੋਰ ਕੀ ਕਰੇ ਉਹ ਇੱਕ ਠੰਡ ਵੀ ਬਾਹਲੀ ਹੋਈ ਪਈ ਆ ਚਲ ਇਹਦੇ ਮਚਾਉਣਾ ਤੇਰੇ ਬਾਪੂ ਬਹੂ ਆ ਗਏ ਮੈਂ ਕਹਿੰਦੀ ਸੀ ਆਉਣ ਵਾਲੇ ਇਹ ਆਈ ਗਏ ਮਾਰੇ ਖੇਤ ਗੇੜਾ ਹਾਂ ਜਾ ਆ ਇਹ ਖੇਤ ਹਾਂ ਆ ਪਾਣੀ ਪੂਣੀ ਪਿਆਓ ਭਾਈ ਪਾਲੀ ਪਤਾ ਨਹੀਂ ਕੀ ਕਰੀ ਜਾਂਦੀ ਆ ਕੱਪੜੇ ਪਾਈ ਜਾਂਦੀ ਸੁੱਕ ਪਾਲੀ ਹੋ ਬੱਬੇ ਪਾਣੀ ਲਿਆ ਕੇ ਦੇ ਤੇਰੇ ਬਾਪੂ ਹੁਣ ਤੈਨੂੰ ਪਤਾ ਨਹੀਂ ਲੱਗਦਾ ਹੋ ਆਏ ਨੇ ਹੁਣ ਲਿਓ ਨਹੀਂ ਬੱਬੇ ਜਾ ਅੱਜ ਦਾ ਖੇਤ ਕੰਮ ਹੀ ਬੜਾ ਸੀਗਾ ਹਨਾ ਚੱਲ ਕੋਈ ਨਾ ਕੰਮ ਤਾਂ ਹੁਣ ਕਰਨੀ ਆ ਹੋਰ ਕਈ ਦਿਨਾਂ ਦੀ ਰੀਸ ਸਪਰੇ ਜੀ ਕਰੀ ਜਾਂਦੇ ਮੁੱਕਣ ਜੀ ਨਹੀਂ ਆਉਂਦੀ ਹੈਗੀ ਬਾ ਚੱਲ ਕਰ ਦਿੰਦੇ ਉੱਧਰ ਨਹੀਂ ਇੱਧਰ ਦੀ ਪੂ ਫਿਰ ਵੀ ਰਹੀ ਗਿਆ ਜੇ ਥੋੜਾ ਮੋਟਾ ਕੰਮ ਚੱਲ ਕੋਈ ਨਾ ਕੱਢ ਨੂੰ ਕਰ ਦਾਂਗੇ ਫਿਰ ਉਹ ਵੀ ਉੱਧਰ ਲਾ ਹਾਂ ਗੁੱਲੀ ਡੰਡੇ ਵਾਲੀ ਕਰੀ ਜਾਂਦੇ ਸਪਰੇ ਜੀ ਕੁਆਲਿਟੀ ਤਾਂ ਭਰ ਗਈ ਬਿੱਬੇ ਨੇ ਤਾਂ ਕਿਹਾ ਸੀਗਾ ਵੀ ਕੋਈ ਚੀਜ਼ ਘਟਣੀ ਨਹੀਂ ਚਾਹੀਦੀ ਵੱਧ ਤਾਂ ਭਾਵੇਂ ਜਾਵੇ ਹੁਣ ਦੇਖੀ ਬਿੱਬੇ ਮੈਨੂੰ ਦੇਖ ਕੇ ਨਾ ਖੁਸ਼ ਹੋ ਜੂਗੀ ਹੁਣ ਮੈਂ ਸਿਆਣੀ ਹੋ ਗਈ ਸੱਚੀ ਉਹ ਮੁੜੂਗੀ ਪਾਣੀ ਲੈ ਕੇ ਪਤਾ ਨਹੀਂ ਨਾ ਬਾਬੀ ਪਾਣੀ ਪੀਣ ਲਈ ਮੰਗਾਇਆ ਸੀ ਆਖੀ ਭਰੀ ਲਈ ਆਉਣੀ ਆ ਭਾਬੀ ਅਸੀਂ ਤਾਂ ਪੀਣ ਨੂੰ ਮੰਗਾਇਆ ਸੀ ਬਾਲਟੀ ਕਾ ਤਾਂ ਭਰ ਲਿਆ ਉਹ ਚਲੋ ਉਹੀ ਨਾ ਤੁਸੀਂ ਹੱਸਿਆ ਕਰੋ ਮਾੜੀ ਮਾੜੀ ਗੱਲ ਤੇ ਉਹ ਭਾਈ ਉਹ ਪਾਣੀ ਅਸੀਂ ਦੋਨਾਂ ਨੇ ਪੀਣਾ ਆ ਦੋ ਗਲਾਸ ਸਾਨੂੰ ਵਾਧੂ ਨੇ ਆ ਹੁਣ ਆ ਇੰਨਾ ਦੱਸ ਕੀ ਕਰਨਾ ਸੀ ਦੇਖ ਲੈ ਬੇਬੇ ਨੇ ਕੱਲ ਮੈਨੂੰ ਕਿਹਾ ਸੀਗਾ ਵੀ ਕੋਈ ਚੀਜ਼ ਘਟਣੀ ਨਹੀਂ ਚਾਹੀਦੀ ਵੱਧ ਤਾਂ ਭਾਵੇਂ ਜਾਵੇ ਉਹ ਤੂੰ ਐ ਕਰ ਹੁਣ ਧੀ ਐ ਤਾਂ ਨਹੀਂ ਕਿਹਾ ਤੀ ਵੀ ਪਾਣੀ ਦੀ ਬਾਲਟੀ ਭਰ ਕੇ ਫੜਾ ਦੇ ਕਰ ਜਦੋਂ ਪਾਣੀ ਪੀਣ ਨੂੰ ਮੰਗਣਾ ਉਹ ਚੱਲ ਕੋਈ ਗੱਲ ਨਹੀਂ ਐ ਕਰ ਉਹੀ ਰਹੀ ਨਾ ਸਿਧਰੀ ਦੀ ਸਿਧਰੀ ਨਾਲ ਮੈਂ ਤੈਨੂੰ ਪਾਣੀ ਨੇ ਭਰ ਲਿਆ ਇਹਨੂੰ ਉੱਥੇ ਧਰਿਆ ਪੁੱਤ ਉਹ ਪੀਣ ਵਾਸਤੇ ਪਾਣੀ ਮੰਗਾਇਆ ਕੋਈ ਨਹਾਉਣ ਵਾਸਤੇ ਥੋੜਾ ਮੰਗਾਇਆ ਬਾਪੂ ਮੈਨੂੰ ਬੇਬੇ ਨੇ ਕਿਹਾ ਸੀਗਾ ਵੀ ਕੋਈ ਚੀਜ਼ ਨਾ ਘਟਣੀ ਨਹੀਂ ਚਾਹੀਦੀ ਬਸ ਸਿਧਰੀ ਨੇ ਨਾ ਦਿਮਾਗ ਚੱਕ ਰੱਖਿਆਗਾ ਜੀ ਦੋ ਗਲਾਸ ਤਾਂ ਲਿਆਉਣੇ ਦੋ ਤਾਂ ਜੜੇ ਪਾਣੀ ਹੋਰ ਦੋ ਗਲਾਸ ਲਿਆ ਪਤਾ ਉੱਥੇ ਧਰਿਆ ਤੇ ਅਸੀਂ ਪੀਣੇ ਹੀ ਆ ਦੋ ਵਾਧੂ ਆ ਸਾਨੂੰ ਇੱਕ ਇੱਕ ਗਲਾਸ ਦੱਸ ਬਾਲਟੀ ਭਰ ਕੇ ਕੀ ਕਰਨਾ ਸੀ ਥੋੜਾ ਥੋੜਾ ਪੀਣ ਨੂੰ ਲਿਆ ਦੀ ਹੁਣ ਉਹੀ ਨਾ ਗਲਾਸ ਉੱਤੋਂ ਤੱਕ ਭਰ ਲਈ ਉਹ ਨਾਲੇ ਮੇਰੀ ਗੱਲ ਸੁਣ ਭਗਵਾਨ ਨੇ ਆ ਉਹੀ ਨਾ ਤੁਸੀਂ ਨਿੱਕੀ ਨਿੱਕੀ ਗੱਲ ਤੇ ਇਹਦਾ ਮਜ਼ਾਕ ਉਡਾਇਆ ਕਰੋ ਕੀ ਮਜ਼ਾਕ ਉਡਾਇਆ ਕਰੀਂ ਤੇ ਦਿਮਾਗ ਹਲਿਆ ਰੱਖਿਆ ਸਾਡਾ ਓਏ ਪਿਆਰ ਨਾਲ ਸਮਝਾਇਆ ਕਰੋ ਜਿਵੇਂ ਹੁਣ ਮੈਂ ਵੀ ਤਾਂ ਪਿਆਰ ਨਾਲ ਸਮਝਾਈ ਆ ਇਹਨੂੰ ਉਹ ਬੇਬੇ ਬਸ ਕਰੋ ਹੁਣ ਰੋਟੀ ਦਾ ਹੋ ਸਕਦਾ ਕੁਛ ਕੋਈ ਨਾ ਬਣਾਉਣੇ ਆਪਾਂ ਹੀ ਰੋਟੀ ਬਣਾ ਆਪਾਂ ਹੀ ਗਦਾ ਕਰ ਬਣਾਉਣੇ ਆ ਇੱਕੋ ਗੱਲ ਦੇ ਪਿੱਛੇ ਪੈ ਰਹੇ ਨੇ ਤੁਸੀਂ ਦਾ ਆ ਮੇਰੀ ਗੱਲ ਪਤਾ ਨਹੀਂ ਹੁਣ ਕਿਵੇਂ ਇਹਦੇ ਖਾਨੇ ਪੈ ਗਈ ਨਾਲੇ ਪਿਆਰ ਨਾਲ ਕੋਈ ਨਾ ਦੇਖ ਲਈ ਪਤੀ ਲੱਗ ਜੂ ਤੈਨੂੰ ਖਾਨੇ ਪੈਂਦੇ ਸਾਰਾ ਦਿਨ ਮੈਂ ਬਥੇਰਾ ਮੱਥਾ ਮਾਰਦੀ ਆ ਤਾਂ ਠੰਡ ਬੜੀ ਹੋ ਰਹੀ ਹੋਰ ਠੰਡ ਬਲਾਈ ਹੋ ਰਹੀ ਆ ਭਾਈ ਦੋ ਗਲਾਸਾਂ ਚ ਪਾਣੀ ਪਾ ਕੇ ਲੈ ਆਈ ਬਾਪੂ ਲੜੋ ਨਾ ਹੁਣ ਉਹ ਨਹੀਂ ਲੜਨ ਦੀ ਗੱਲ ਨੀ ਵਿੱਕੀ ਪੁੱਤ ਬੇਬੇ ਤੇਰੀ ਸਾਰਾ ਦਿਨ ਉਹਦੇ ਤੇ ਵਿਚਾਰੀ ਤੇ ਕਰਦੀ ਰਹਿੰਦੀ ਆ ਬੇਬੇ ਰੋਟੀ ਬਣਾਓ ਤੁਸੀਂ ਚੱਲ ਕੰਮ ਲੈ ਕਰ ਇਹਨਾਂ ਨੂੰ ਭੁੱਖ ਲੱਗੀ ਹੋਈ ਪਊਗੀ ਭਈ ਰੋਟੀ ਰੋਟੀ ਬਣਾ ਲਾ ਜਾ ਚੱਲ ਬੇਬੇ ਨਾਟਾ ਗੁੰਦੀ ਚੱਲ ਮੈਂ ਵੀ ਤੇਰੀ ਕਮਰ ਤੇਰੇ ਨਾਲ ਰੋਟੀ ਬਣਵਾ ਦਿੰਦੀ ਆ ਜਾ ਦੀਦੀ ਬਣਾ ਲੈਂਦੇ ਰੋਟੀ ਕਿਉਂ ਭਗਵਾਨ ਨੇ ਮੰਨਦੀ ਆ ਨਾ ਹੁਣ ਕੋਈ ਨਾ ਮੰਨਦੀ ਆ ਅਕਲ ਵਾਲੀ ਗੱਲ ਅਕਲ ਵਾਲੀ ਕਰਤੀ ਤੂੰ ਦੇਖੀ ਜਾ ਬਿੰਦਕ ਨੂੰ ਦੇਖੀ ਤੂੰ ਉਹ ਸਾਰਾ ਦਿਨ ਨਾ ਤੁਸੀਂ ਇੱਕ ਗੱਲ ਦੇ ਬਾਦ ਨਾ ਪਿਆ ਕਰੋ ਕੁਝ ਚੰਗੀਆਂ ਗੱਲਾਂ ਨੇ ਉਹ ਵੀ ਦੇਖਿਆ ਕਰੋ ਇਹਦੇ ਚ ਹੈ ਹੁਣ ਇਹ ਕਿਹੜਾ ਕਿਸੇ ਨੇ ਕੋਈ ਕਿਹਾ ਸੀ ਕਿਸੇ ਨੇ ਕੰਨ 'ਚ ਪਿਆ ਸੀ ਵੀ ਤੂੰ ਐਂ ਕਹਿਦੀ ਉਹ ਇਹਦਾ ਵੀ ਦਿਮਾਗ ਕੰਮ ਕਰਦਾ ਤੁਸੀਂ ਤਾਂ ਅੱਧਾ ਕਹਿ ਕਹਿ ਇਹਨੂੰ ਪਾਗਲ ਕਰ ਦਿੰਦੇ ਹੋ ਕੋਈ ਨਾ ਸਾਡਾ ਸਾਰਾ ਦਿਨ ਹੀ ਦਿਮਾਗ ਖਾਂਦੀ ਰਹਿੰਦੀ ਹੈ ਇਹ
दिमाग खांदी रहिंदी है। ओ तू कुछ करन भी देंगी उनू समझाएंगी प्यार नाल तां ओ करूगी, सारा दिन तू ही जाय जाय करदी रहनी है उत्ते उत्ते तुसी हसन लग जांदे हो सारे। ओ बेबे प्यार नाल समझाया कर भाभी नूं तू, प्यार नाल ही समझाउनी है होर की करी जानी है तां बुत्त च बढ़दी जदों करदे ना। इहनूं प्यार नाल समझा के देख, देखी किन्ना फर्क पै जूगा इहदे ते। इक तां इह ऊई बेचारी भोली भाली आ है, उत्तों तुसी सारा दिन इहदा मजाक उड़ाउंदे रहिंदे। बेबे प्यार नाल कहेंगी तां ओह कम्म कर दूगी। ਹੋਰ ਕੀ ਕਹਿੰਦੀ ਆ, ਪਿਆਰ ਨਾਲ ਹੀ ਕਹਿੰਦੀ ਆਪਾਂ ਹੀ। ਮੈਂ ਕਦੋਂ ਕਹਿੰਦੀ, ਮੈਂ ਤਾਂ ਕਹਿੰਦੂ ਹੀ ਨੀ, ਆਪ ਹੀ ਕਰ ਲਿਆ ਕਰੂਗੀ, ਤੂੰ ਦੇਖੀ ਜਾਈ ਤੇਰੇ ਨੁਕਸਾਨ ਕਿੰਨਾ ਕਰਦੀ ਕਰੇ। ਉਹ ਕੋਈ ਨੀ ਕਿਧਰੇ ਨੀ ਨੁਕਸਾਨ ਕਰਦੀ ਹੈਗੀ। ਆ ਜੋ ਭਾਈ ਰੋਟੀ ਦੇ ਆ, ਉਹ ਸਾਰਾ ਦਿਨ ਹੀ ਲਾ ਦਿੰਦੇ ਬੇਬੀ ਲਿਆਂਦੀ ਰੋਟੀ ਤਾਂ ਬਣਾਈ ਪਈ ਆ ਬਾਪੂ ਰੋਟੀ ਖਾਣੀ ਪਾਣੀ ਲਿਆ ਦਿੰਦੀ ਨਾਲੇ ਨੂੰ ਬੇਬੀ ਮੈਂ ਲਿਆ ਕੇ ਦੇਵਾਂ ਪਾਣੀ ਕੋਈ ਨਾ ਲੈ ਆਊਗੀ ਉਹ ਤੂੰ ਵੀ ਖਾ ਲਾ ਨਾ ਰੋਟੀ ਆ ਜਾ ਹੈ ਬੇਬੀ ਮੈਂ ਵੀ ਖਾ ਲਾ ਹੋਰ ਤੂੰ ਵੀ ਖਾ ਲਾ ਲੈ ਖਾ ਲਾ ਭਾਈ ਬੈਗ ਤੂੰ ਰੋਟੀ देख ला की जलूस खा ला जमे असी खा रहे। चल कोई ना हुण तां खा लै दीदी। रही ना सिदरी दी सिदरी भाई, ये कुछ नहीं बन सकता। लै खा ली रोटी तां भाई, फिर कपड़े पाया चक भांडे का। चलिए बापू पानी भी पा दा मार के कठा जा कर ला भाई, होर मजा तह कर दिंदा ने। लै पानी पा दा कपड़े, कहा थी ओनू कपड़े भी नहीं पाए होने, ओने तार ते पाउन नू कहा थी। की करता तैं, मैं ते तैनू तार ते कपड़े पाउन नू कहा सी। बेबे मैनू ऐसी भी तू आए कहनी भी कपड़े पाए पब्बू जा, ते नाले आ मुंह दा की जलूस कड्डेगा, मेकअप कीता कोई है। बेबे मैनू देखदी हुन्नी आ मेकअप, देखदी हुंदी आ की इहने दिमाग ते लोड़ पाया। करना सी मैनू कह दिंदे, नाले बेबे ने कपड़े तार ते पाउन नू कहा सी। इहनू देखण वाले ने हुण असी मेकअप नू सारदी नहीं सी है। ਲਹੂ ਪਿੱਤਾ ਅੱਖਾਂ ਤਾਂ ਦੂਰ ਹੋ ਜਾ ਮੇਰੀਆਂ ਤੋਂ। ਤੂੰ ਮੇਰੇ ਤੇ ਕਿਉਂ ਸੀਨੇ, ਤੂੰ ਵੀ ਤਾਂ ਹੀ ਲਾਉਣੀ ਹੁੰਨੀ ਆ, ਮੈਂ ਤੈਨੂੰ ਦੇਖਦੀ ਆ ਰੋ। ਤੂੰ ਨਾ ਬਾਲਾ ਨਾ ਬੋਲੀ ਜਾਇਆ ਕਰ, ਬਥਾੜਾ ਤੋੜਾ ਬਾਲਾ ਸੋਹਣਾ ਰੱਖਦਾ, ਕਿੱਥੇ ਜਲੂਸ ਕੱਢਿਆ ਇਹਨੇ। ਜੇ ਜਾ ਕੇ ਹੁਣ ਮੂੰਹ ਧੋ ਲੋ, ਮੈਨੂੰ ਤਾਂ ਲਾਉਣ ਵੀ ਨੀ ਗੁਰ ਦਿੰਦੇ ਹੈਗੇ। ਜੇ ਉਹ ਆ ਗਿਆ ਪਤਾ ਕਿੰਨਾ ਬੁਰਾ ਲੱਗੂਗਾ, ਮੂੰਹ ਧੋ ਲੈ, ਬਲਾਈ ਸੋਹਣੀ ਲੱਗਦੀ ਆ ਨਾ ਤੂੰ। ਫਿਰ ਬੇਬੇ ਜੇ ਸੋਹਣੀ ਲੱਗਦੀ ਲਾਈ ਰੱਖਣ ਦੇ, ਜਾਈ ਰੱਖਣ ਦੇ, ਮੂੰਹ ਧੋ ਲੈ ਮੂੰਹ।